श्लोक पवन गुरु पानी पिता माता धरत महत। पवन गुरु संसार च गुरु कौन है, इत्थे कौन गुरु है, शब्द गुरु क्या है, शब्द की है पवन की बाणी, साडा कहड़े गुरु नाल संपर्क होना है, शुरू च पहला कितों स्टार्ट होना सी गुरु नाल जुड़न दे, पवन गुरु शब्द गुरु पवन की बाणी मूका क्या बहो पवन दे विच ज्ञान है, पवन दे राही ज्ञान मिलना है, पवन दे बिना ज्ञान नहीं मिल सकता, पवन का प्याला साजे एक जो बात अनुभव बनी है पवन प्याला साजिया, ये पवन का ही प्याला है, पानी का प्याला नहीं है। देखो भाई ज्ञान की आई आंधी, ज्ञान की आंधी की होगी हवा, हवा दे विच कट्टा होंदा खेह होंदी है, मूँह तो कहे लफ्जां दे विच ज्ञान होंदा, वो चानण करदा नेरा करदी है, जे नेरी चढ़ जाए नेरा कर दिंदी है, सूरज दिन नूं ढक दिंदी है दोपहर नूं, कहिंदा काली आंधी ऐसी काली सी सूरज बिल्कुल नेरा करता दिन दा, ये भी आउंदी है आ संत जिहड़े खेह उड़ाउंदे ने दिन नूं नेरा करन वाले ने, ये नहीं सूरज दिखण दिंदे परमेश्वर सूरज आउंदी दिखण दिंदे ढकिया पिया इन्हां ने, खेह थोड़ी उड़ाउंदे ने, कितें खेह उड़ाउण वाले ज़्यादा ने ना, ज्ञान की नेरी वाला कोई विरला ही हुंदा, सारी खेह बह जाती है थले, क्यों बारिश पैंदी है, जे बारिश पै जाए फिर की हुंदा, जिन्नी आकाश कर दी सारी बह जाती, खेड आने वाला चाहे करोड़ा आदमी हो बारिश कली खेह बिठा दी, आंधी पाछे जो जल बरसा आंधी आई सी, ये पहला आंधी आ ज्ञान दी फिर बरसदा जल, और जल बरसदा फिर सारे जड़े ने टेक जाता है इन्हों का ज्ञान, सारे थले बह जाते हैं, किसी का कोई असर नहीं होता, आंधी पाछे जो जल बरसा ते तेरा जन पीना, कौ कबीर मन प्या प्रकाशा उदे पान, वो पान सूरज इन्होंने ढकया होया सीगा खेड़ा के सामने दिखन लग गया, मीह तो बाद बदल परे हो गया, मीह पा के सूरज सामने चमकन लग गया, बदल तो मीह पाने आया तो परे हो जाता होंगे, फिर बदल नहीं बहुत चल रहा हूँ, पवन गुरु पानी पिता, पानी पिता पानी की है, पानी संसार च भी पानी है, शरीर का जो आप शरीर नूं लईए शरीर पानी तो बनया होया, पिता पानी पानी तो पैदा है ना, पानी का बुलबुला नहीं कहते, पानी तो पैदा होया, और पवन की है, पवन का थम्मा, पवन गुरु दे पवन गुरु ने थमया होया उहदा आसरा है, जल की पीत पवन का थम्मा रक्त बूंद का हाड़ मास नाड़ी को पिंजर पंछी बसे, दोए चीजां दी चलदी है इकट्ठी गल है, शरीर दी भी देही दी भी देही विदेही दी भी देही, दोए लोकां दा सच है, लोक परलोक दा सच है, पर संसार च गुरु स्टार्ट कित्थों होना है, साडा संपर्क शब्द गुरु तो स्टार्ट, शब्द कन्नां नूं सुनना, शब्द अखां नूं देखण दा विशा नहीं है, गुरबाणी शब्द दा आखरी रूप है, ये अखर ने शब्द नहीं है अखर, इन अखरां में कोई गुरमुख खोजे ता सिर लेख ना कोई, ईवड़ी ईड़ी नूं कहिंदे आदि पुरख है दाता, आदि पुरख है करता, करता आदि पुरख है, शब्द करता है हुक्म करता है कीता हुक्म ने, ईवड़ी आदि पुरख है करता आपे सच्चा सोई, आपे सच्चा सोए
ਇਨ ਅੱਖਰਾਂ ਮੈਂ ਕੋਈ ਗੁਰਮੁਖ ਖੋਜੇ ਤਾਰ ਲੈ ਤਾਂ ਸਰ ਲੇਖਣਾ ਗੁਰੂ ਨਾਨਕ ਦਾ ਪੱਟੀ ਅੱਖਰਾਂ ਇਨ ਅੱਖਰਾਂ ਮੈਂ ਅੱਖਰ ਤਾਂ ਉਹ ਲਿਖਦੇ ਨੇ ਅਸੀਂ ਇਹਨੂੰ ਸ਼ਬਦ ਕਹਿਣ ਲੱਗ ਇਹ ਸ਼ਬਦ ਦਾ ਅੱਖਰੀ ਰੂਪ ਹੈ ਅੱਖਰੀ ਲਿਖਣ ਬੋਲਣ ਬਾਣ ਜਾਂ ਬੋਲਾਂਗੇ ਫਿਰ ਬਾਣੀ ਹੈ ਫਿਰ ਸ਼ਬਦ ਹੈ ਲਿਖਤ ਵਿੱਚ ਅੱਖਰ ਸ਼ਬਦ ਕੰਨਾਂ ਦਾ ਵਿਸ਼ਾ ਸ਼ਬਦ ਵਿੱਚ ਪਵਨ ਆਊਗੀ ਕੰਨਾਂ ਨੂੰ ਸੁਣੂਗੀ ਟੇਪ ਰਿਕਾਰਡ ਹੋ ਜੂਗੀ ਅੱਖਰਾਂ ਦੀ ਫੋਟੋ ਹੋਊਗੀ ਫੋਟੋ ਲੈ ਸਕਦੇ ਪੜ੍ਹਨੀ ਪਊਗੀ ਅਤੇ ਜਿਹੜੀ ਆਡੀਓ ਰਿਕਾਰਡਿੰਗ ਹੈ ਬੋਲੀ ਹੋਈ ਵੀ ਰਿਕਾਰਡ ਹੋ ਜੂਗੀ ਹਾਂ ਟੇਪ ਰਿਕਾਰਡ ਉਹ ਕੰਨਾਂ ਨਾਲੇ ਸੁਣੀ ਜਾਊਗੀ ਆਡੀਓ ਨੂੰ ਦੇਖੀ ਜਾਓ ਔਖਾ ਨਾ ਉਹ ਤਾਂ ਕੁਛ ਨਹੀਂ ਲੱਭਦਾ ਆਡੀਓ ਦੀ ਕੈਸਟ ਲੈ ਲਓ ਦੇਖੀ ਜਾਓ ਟੂਬ ਦੇਖੀ ਜਾਓ ਜੋ ਮਰਜ਼ੀ ਕਰੀ ਜਾਓ ਕੋਈ ਲੱਭੂ ਉਹ ਚੋ ਲੱਭੂਗਾ ਉਹਨੂੰ ਸੁਣੇ ਤੇ ਉਹ ਕੰਨਾਂ ਦਾ ਵਿਸ਼ਾ ਸ਼ਬਦ ਔਰ ਅੱਖਰਾਂ ਦਾ ਫਰਕ ਅਸੀਂ ਮਿਟਾ ਦਿੱਤਾ ਬੁੱਧੀਹੀਨ ਸੀ ਨਾ ਇਹ ਬੁੱਧੀਹੀਨਤਾ ਦੀ ਪਹਿਲੀ ਨਿਸ਼ਾਨੀ ਹੈ ਸਾਡੀ ਸ਼ਬਦ ਗੁਰੂ ਦਾ ਰੌਲਾ ਪਾਤਾ ਬੁੱਧੀਹੀਨਾਂ ਜਿਹੜੇ ਹੁੰਦੇ ਨੇ ਨਾ ਉਹ ਬੁੱਧੀਹੀਨਾਂ ਦੀ ਮਗਰ ਲੱਗ ਜਾਂਦੇ ਇਹਦਾ ਮਤਲਬ ਬੁੱਧੀਹੀਨ ਨੇ ਸਾਰੇ ਸਿੱਖ ਕਿਸੇ ਨੇ ਕਿੰਤੂ ਪ੍ਰੰਤੂ ਕੀਤਾ ਹੀ ਨਹੀਂ ਵੀ ਕੀ ਕਹਿੰਦੇ ਹੋ ਤੁਸੀਂ ਕਿਉਂ ਮੂਰਖ ਬਣੇ ਹੋਏ ਹੋ ਗਲਤ ਕਿਉਂ ਕਹਿੰਦੇ ਹੋ ਗੁਰਬਾਣੀ ਦੇ ਉਲਟ ਚੱਲਦੇ ਹੋ ਤੁਸੀਂ ਤਾਂ ਕੋਈ ਟੋਕਣ ਵਾਲਾ ਹੈ ਹੀ ਨਹੀਂ ਅਸਲ ਵਿੱਚ ਗੁਰਬਾਣੀ ਨੂੰ ਸੀਰੀਅਸਲੀ ਲਿਆ ਹੀ ਨਹੀਂ ਸਿੱਖਾਂ ਨੇ ਬਹੁਤ ਹੀ ਸੀਰੀਅਸ ਲੈਣ ਵਾਲੀ ਹੈ ਕਹਿੰਦੇ ਗੱਲ ਨਹੀਂ ਹੈ ਇਹਨੂੰ ਟੇਕਿਆ ਮੱਥਾ ਤੁਸੀਂ ਆਪਣੇ ਕੰਮ ਲੱਗੋ ਹੁਣ ਚੱਲ ਥੋੜ੍ਹਾ ਬਹੁਤ ਜੇ ਸੁਣ ਲਿਆ ਕਰੋ ਮੱਥਾ ਟੇਕ ਕੇ ਕੰਮ ਲੱਗ ਜਾਏਗਾ ਮੱਥਾ ਟੇਕਣ ਦਾ ਮਤਲਬ ਹੈ ਵੀ ਬਾਬਾ ਸਾਤੇ ਨਹੀਂ ਮਨ ਹੁੰਦਾ ਕਹਿਣਾ ਤੇਰਾ ਸਰਮੱਥੇ ਹੈ ਕਹਿਣਾ ਸਰਮੱਥੇ ਹੈ ਸਭ ਕੁਛ ਸੱਚ ਹੈ ਪਰ ਸਾਡੇ ਪਾਸ ਦੀ ਗੱਲ ਨਹੀਂ ਤੈਨੂੰ ਮੱਥਾ ਟੇਕਿਆ ਵਾ ਹੁਣ ਅਸੀਂ ਕੰਮ ਚੱਲੇ ਜ਼ਿਆਦਾ ਫਿਰ ਇਹੀ ਮਤਲਬ ਹੈ ਮੱਥਾ ਟੇਕਣ ਦਾ ਵੀ ਸਾਡਾ ਕੰਮ ਨਾ ਰਹੋ ਨਿਆਣੇ ਪਾਲ ਲੈਣ ਅਤੇ ਹੋਰ ਨਾ ਭੁੱਖੇ ਮਰੀ ਜਾਂ ਤਾਂ ਮੱਥਾ ਟੇਕਣ ਦਾ ਇਹ ਮਤਲਬ ਹੈ ਇਹ ਝੂਠਿਆਂ ਦਾ ਮਤਲਬ ਹੈ ਸੱਚਿਆਂ ਦਾ ਮਤਲਬ ਇਹ ਹੈ ਮੱਥਾ ਟੇਕਣ ਦਾ ਸੱਚਿਆਂ ਦੀ ਕਮਿਟਮੈਂਟ ਹੈ ਮੱਥਾ ਟੇਕਣਾ ਵੀ ਅੱਖਰ ਅੱਖਰ ਮੰਨਾਂਗੇ ਚਾਹੇ ਸਰੀਰ ਵੀ ਪੁਰਜਾ ਪੁਰਜਾ ਹੋ ਕੇ ਚੱਲੀ ਇੱਕ ਰਾਮ ਨਾ ਛੋਡੂ ਗੁਰੇ ਗੌਰ ਰਾਮ ਨਾ ਛੋਡੂ ਸਰੀਰ ਕੱਲ ਜਾਏ ਸਰੀਰ ਕਾਲੇ ਹੈ ਨਾ ਇੱਕ ਮਸ਼ੀਨੇ ਸਰੀਰ ਕਹਿੰਦੇ ਚਲੀ ਜਾਵੇ ਚਾਹੇ ਰਾਮ ਨਾ ਛੋਡੂ ਇੱਕੋ ਮੱਥਾ ਟੇਕਣਾ ਹੋਇਆ ਦੋਹਾਂ ਮੱਥਾ ਟੇਕਣ 'ਚ ਫਰਕ ਹੈ ਗੁਰਮੁਖ ਦਾ ਜਿਹੜਾ ਮੱਥਾ ਟੇਕਣਾ ਇੱਕੇ ਵਾਰ ਹੁੰਦਾ ਬਸ ਇੱਕ ਵਾਰ ਉਹਨੇ ਮੰਨ ਲਿਆ ਉਹਦਾ ਸਿਰ ਦੁਬਾਰਾ ਉੱਠਿਆ ਹੀ ਨਹੀਂ ਜਿਹੜਾ ਸਿਰ ਦੁਬਾਰਾ ਉੱਠ ਖੜਿਆ ਉਹਦਾ ਮੁੱਕਰ ਗਿਆ ਉਹ ਮਨ ਕਰਕੇ ਮੱਥਾ ਟੇਕਣਾ ਦੀ ਸਿਰ ਕਰਕੇ ਟੇਕਣ ਦਾ ਤਾਂ ਡਰਾਮਾ ਹੈ ਉਹ ਗ੍ਰੰਥੀ ਹਰ ਵਕਤ ਰਹਿੰਦਾ ਗੁਰਦੁਆਰੇ 'ਚ ਤਾਂ ਇੱਧਰ ਉੱਧਰ ਜਾਂਦਾ ਮੱਥਾ ਹੀ ਟੇਕੀ ਜਾਵੇ ਫਿਰ ਤੁਸੀਂ ਊਂ ਕਹੋਗੇ ਵੀ ਹੋਰ ਤਾਂ ਕੰਮ ਨਹੀਂ ਤੈਨੂੰ ਇਹੀ ਕੰਮ ਹੈ ਸਾਰਾ ਦਿਨ ਅਸੀਂ ਜਾਂਦੇ ਹਾਂ ਗੁਰਦੁਆਰੇ ਪਹਿਲੇ ਜਾ ਕੇ ਮੱਥਾ ਟੇਕਦੇ ਹਾਂ ਨੰਗਦੇ ਵੜਦੇ ਵੀ ਚਲੋ ਰਾਹ ਦੇ ਵਿੱਚ ਝੁਕਾ ਲੈਂਦੇ ਪਰ ਉਹਦਾ ਉੱਥੇ ਹੀ ਰਹਿੰਦਾ ਹਰ ਵਕਤ ਉਹ ਕੀ ਕਰੇ ਜੇ ਉਹ ਇੱਦਾਂ ਹੀ ਕਰਨ ਲੱਗੇ ਇੱਧਰ ਉੱਧਰ ਜਾਂਦਾ ਫਿਰ ਤੁਹਾਨੂੰ ਫਿਰ ਉਹਨੂੰ ਹੱਸੋਗੇ ਤੁਸੀਂ ਵੀ ਕੀ ਕਰਦੇ ਇਹ ਕਮਿਟਮੈਂਟ ਹੈ ਮੱਥਾ ਟੇਕਣਾ ਸਾਡੀ ਜਦ ਉਹਨੇ ਸਵਾਲ ਕੀਤਾ ਸੀ ਇਹਨਾਂ ਨੇ ਮੁਸਲਮਾਨ ਨੇ ਅਨੰਦਪੁਰ ਸਾਹਿਬ ਵੀ ਤੁਸੀਂ ਮੱਥਾ ਕਿਉਂ ਟੇਕਦੇ ਹੋ ਇਹਨੂੰ ਇਹੀ ਜਵਾਬ ਦਿੱਤਾ ਸੀ ਸਾਡਾ ਮੱਥਾ ਟੇਕਣ ਦਾ ਮਤਲਬ ਇਹ ਹੈ ਕਿ ਗੁਰਬਾਣੀ ਪਰਮੇਸ਼ਰ ਦਾ ਹੁਕਮ ਹੈ ਪਰਮੇਸ਼ਰ ਦਾ ਵੀ ਸਾਡੇ ਨਾਲ ਪਰਮੇਸ਼ਰ ਦਾ ਸੰਪਰਕਤਾ ਜੋ ਹੈ ਇਹ ਸਾਨੂੰ ਦੱਸਿਆ ਜਿਹਦੇ 'ਤੇ ਅਸੀਂ ਵਿਸ਼ਵਾਸ ਕਰਦੇ ਹਾਂ ਉਹਨਾਂ ਨੇ ਦੱਸਿਆ ਭਗਤਾਂ ਨੇ ਦੁਨੀਆ ਵਿਸ਼ਵਾਸ ਕਰਦੀ ਹੈ ਭਗਤਾਂ ਨੇ ਵੀ ਇਹ ਭਾਈ ਪਰਮੇਸ਼ਰ ਦੀ ਬਾਣੀ ਉਹਦਾ ਹੁਕਮ ਹੈ ਉਹਦਾ ਉਪਦੇਸ਼ ਹੈ ਇਹਨੂੰ ਮੰਨੇ ਤਾਂ ਤੁਹਾਡਾ ਕਲਿਆਣ ਹੋਜੂ ਜੀਵਨ ਦਾ ਮਨੋਰਥ ਪੂਰਾ ਹੋ ਜੂ
ਜੇ ਮੰਨੋਗੇ। ਅਸੀਂ ਮੰਨਣ ਦੀ ਕਮਿਟਮੈਂਟ ਕੀਤੀ ਹੈ ਮੱਥਾ ਟੇਕਣ ਨੂੰ, ਅਸੀਂ ਮੰਨ ਲਿਆ। ਇੱਕ ਰਾਜੇ ਨੂੰ ਰਾਜਾ ਨਾ ਮੰਨਣਾ ਮੱਥਾ ਟੇਕਣਾ, ਜੇ ਰਾਜਾ ਰਾਜੇ ਨੂੰ ਆ ਕੇ ਝੁੱਕ ਗਿਆ ਤਾਂ ਉਹਨੇ ਆਪਣਾ ਉੱਚਾ ਮੰਨ ਲਿਆ, ਤੂੰ ਰਾਜਾ ਮੈਂ ਹੁਣ ਤੇਰੇ ਅਧੀਨ। ਮੱਥਾ ਟੇਕਣ ਝੁਕਣ ਦਾ ਮਤਲਬ ਹੁੰਦਾ ਉਹਦੀ ਅਧੀਨਗੀ 'ਚ ਚੱਲਣਾ। ਜੇ ਤਾਂ ਇਸ ਨੀਅਤ ਨਾਲ ਮੱਥਾ ਟੇਕਦੇ ਫਿਰ ਤਾਂ ਅਕਲ ਦੀ ਗੱਲ ਹੈ। ਜੇ ਤਾਂ ਗੁਰੂ ਤਾਂ ਮੰਨਦੇ ਹਾਂ ਕਿ ਅਸੀਂ ਇਹਦਾ ਹੀ ਗੱਲ ਮੰਨ ਕੇ ਇਹਦੀ ਰੋਸ਼ਨੀ 'ਚ ਚੱਲਣਾ, ਆਪਣੀ ਮੱਤ ਤਿਆਗਣੀ ਹੈ ਇਹਦੀ ਮੱਤ ਲੈਣੀ ਹੈ, ਫਿਰ ਤਾਂ ਗੁਰੂ ਅਸੀਂ ਮੰਨਦੇ ਹਾਂ। ਜੇ ਆਪਣੀ ਮੱਤ ਤਿਆਗਦੇ ਨਹੀਂ ਇਹਦੀ ਲੈਂਦੇ ਨਹੀਂ ਫਿਰ ਗੁਰੂ ਮੰਨਣ 'ਚ ਸਾਡਾ ਫਰੋਡ ਹੈ, ਬੇਈਮਾਨੀ ਹੈ, ਫਿਰ ਤਾਂ ਸ਼ੁੱਧ ਨਹੀਂ ਹੈ। ਗੁਰੂ ਮੰਨਣ 'ਚ ਵੀ ਉਹਨੂੰ ਧੋਖਾ ਦਿੰਦੇ ਹਾਂ ਵੀ ਮੰਨਦੇ ਗੁਰੂ ਆ ਕਰਾਂਗੇ ਮਰਜ਼ੀ। ਕੁਰਾਨ ਤਾਂ 18 ਹੀ ਨਗਰ ਡਾਲੇ ਪੜ੍ਹਦੇ ਐਨ ਘੋਟਾ ਲਾ ਲਿਆ ਪਰ ਗੁਰੂ ਕਿਸੇ ਨੂੰ ਨਹੀਂ ਮੰਨਿਆ, ਉਹ ਗੱਲ ਹੈ ਸਾਡੀ। ਬਾਣੀ ਵੀ ਪੜ੍ਹ ਲਈ, ਇਤਿਹਾਸ ਵੀ ਪੜ੍ਹ ਲਿਆ, ਇਤਿਹਾਸ ਤਾਂ ਗੁਰੂ ਮਨਾਉਂਦਾ ਸਮਝ, ਗੁਰੂ ਨੂੰ ਗੁਰੂ ਮੰਨੋ। ਇੱਕ ਗੱਲ ਜ਼ਰੂਰ ਇਤਿਹਾਸ ਕਹਿੰਦਾ ਗੁਰੂਆਂ ਨੂੰ ਗੁਰੂ ਮਨਾਉਂਦਾ, ਪਰ ਅਸੀਂ ਤਾਂ ਉਹ ਵੀ ਨਹੀਂ ਮੰਨਿਆ। ਉਹ ਜੇ ਮੰਨਦੇ ਤਾਂ ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਤਾਵੋ ਵਾਲੀ ਗੱਲ ਨਾ ਮੰਨਦੇ। ਬਸ ਕਹਿੰਦੇ ਨੇ ਮੰਨਦੇ ਨਹੀਂ, ਇਹ ਕਮਜ਼ੋਰੀ ਹੈ, ਇਹ ਕਮਜ਼ੋਰੀ ਲੈ ਕੇ ਡੁੱਬ ਗਈ, ਇਹ ਕਮਜ਼ੋਰੀ ਲੈ ਕੇ ਡੁੱਬ ਜੂਗੀ, ਇਹ ਕਮਜ਼ੋਰੀ ਛੱਡਣੀ ਪਊਗੀ। ਜਿਹੜਾ ਛੱਡ ਦੂਗਾ ਬਜੂਗਾ ਡੁੱਬਣ ਤੇ। ਇਹ ਗੱਲ ਕਪਟ ਨੂੰ, ਇਹ ਕਪਟ ਹੈ, ਕਹਿਣਾ ਗੁਰੂ ਮੰਨਣਾ ਹੈ ਨਾ, ਇਹ ਕਪਟ ਹੈ। ਜਿਹੜਾ ਇਹ ਕਪਟ ਤਿਆਗ ਦੂ ਉਹ ਬਚ ਗਿਆ, ਜਿਹੜਾ ਨਹੀਂ ਤਿਆਗੂਗਾ ਉਹ ਤਾਂ ਮਰਿਆ ਮਰਾਇਆ ਹੀ ਹੈ। ਮਰਨਾ ਡੁੱਬਣਾ ਉਹਨੇ ਕੀ, ਡੁੱਬਿਆ ਉਹਦਾ ਹੀ ਡੁੱਬਦਾ ਤਾਂ ਉਹਦਾ ਖਤਰਾ ਜਿਹੜਾ ਤਰਿਆ ਹੋਇਆ ਹੋਵੇ, ਤਰਿਆ ਹੋਇਆ ਕੋਈ ਵੀ ਨਹੀਂ ਹੈ। ਨਹੀਂ ਤਾਂ ਬੁੱਢੇ ਭਾਈ ਕਹਿੰਦਾ ਕਬੀਰ ਡੁੱਬੇ ਹੋਏ ਤਾਂ ਹਾਂ ਹੀ, ਬੁੱਢਾ ਥਾ ਕਹਿੰਦਾ ਹਾਂ ਉਭਰਿਆ, ਡੁੱਬਿਆ ਤਾਂ ਥਾ ਮੈਂ, ਜਦ ਮਾਲਾ ਫੇਰਦਾ ਤਾਂ ਜਦ ਵੀ ਡੁੱਬਿਆ ਹੋਇਆ ਸੀ, ਬੁੱਢਾ ਥਾ ਉਹ ਉਭਰਿਆ ਗੁਣ ਕੀ ਲਹਿਰ 'ਚ ਬਕ। ਉਹ ਜਦ ਗੁਣ ਕੀਤਾ ਨਾ ਬਾਣੀ ਦੇ ਗੁਣ, ਬਿਨ ਗੁਣ ਕੀਤੇ ਭਗਤ ਨਾ ਹੋਏ, ਜਦ ਗੁਰਬਾਣੀ ਨੇ ਗੁਣ ਕੀਤਾ, ਗੁਰਬਾਣੀ ਮੰਨੀ ਨਾ, ਫਿਰ ਗੁਣ ਕੀਤਾ ਫਿਰ ਉਭਰਿਆ। ਹਾਲ ਤਾਂ ਡੁੱਬੇ ਹੋਏ ਨੇ ਸਾਰੇ ਹੀ। ਮਾਤਾ ਧਰਤ ਮਹੱਤ, ਧਰਤ ਦੋ ਕਿਸਮ ਦੀ, ਫਿਰ ਤਾਂ ਵੀ ਧਰਤੀ ਹੈ ਉੱਥੇ ਨਾਮ ਬੀਜਣ, ਆਹ ਵੀ ਧਰਤੀ ਹੈ ਧਰਮਸਾਰ। ਅੰਮ੍ਰਿਤ ਪਾਣੀ, ਪਾਣੀ ਗਿਆਨ ਅੰਮ੍ਰਿਤ ਹੈ, ਗਿਆਨ ਅੰਮ੍ਰਿਤ ਹੈ। ਜਿਹੜਾ ਸ਼ਬਦ ਦੇ ਵਿੱਚ ਸਮਝ ਹੈ ਸੋਝੀ ਹੈ ਗਿਆਨ ਅੰਮ੍ਰਿਤ, ਉਹੀ ਤਾਂ ਪਾਣੀ ਹੈ। ਉਹਦੇ ਨਾਲ ਜਨਮ ਪਦਾਰਥ ਹੋਣਾ, ਜਨਮ ਕਿਹਦੇ ਨਾਲ ਹੋਣਾ, ਜੀਵ ਦਾ ਸਤਗੁਰ ਦਾ ਜਨਮ ਕਿਹਦੇ ਨਾਲ ਹੋਣਾ, ਉਸੇ ਨਾਲ ਹੋਣਾ ਨਾ, ਉਹੀ ਅੰਮ੍ਰਿਤ ਹੈ। ਚਾਹੇ ਉਹੀ ਖਾਣਾ ਉਹੀ ਪਹਿਨਣ, ਸੱਚ ਖਾਣਾ ਸੱਚ ਪਹਿਨਣ, ਗਿਆਨ ਅੰਮ੍ਰਿਤ ਹੈ। ਮਾਤਾ ਧਰਤ ਮਹੱਤ, ਜਿਹੜੀ ਧਰਤੀ ਹੈ ਸਰੀਰ ਹੈ ਚਾਹੇ, ਇਹਦਾ ਵੀ ਮਹੱਤਵ ਹੈ ਆਪਣੀ ਜਗ੍ਹਾ, ਹਿਰਦੇ ਦਾ ਵੀ ਮਹੱਤਵ ਹੈ, ਹਿਰਦਾ ਵੀ ਆਕਾਸ਼ ਹੈ ਅੰਦਰ, ਉਹਦੇ 'ਚ ਨਾਮ ਜੰਮਣਾ, ਇਹਦੇ ਬਿਨਾਂ ਹਿਰਦਾ ਹੈ ਨਹੀਂ, ਸਰੀਰ ਬਿਨਾਂ, ਸਰੀਰ ਬਿਨਾਂ ਹਿਰਦਾ ਹੈ ਨਹੀਂ, ਸਰੀਰ ਬਿਨਾਂ ਕੰਨ ਹੈ ਨਹੀਂ, ਸਰੀਰ ਬਿਨਾਂ ਗਿਆਨ ਮਿਲਣਾ ਨਹੀਂ। ਸਰੀਰ ਦਾ ਮਹੱਤਵ ਇੰਨਾ ਕਿ ਇਹਦੇ ਬਿਨਾਂ ਡਿਵੈਲਪਮੈਂਟ ਨਹੀਂ ਹੋ। ਸਰੀਰ ਦਾ ਵੀ ਮਹੱਤਵ ਹੈ, ਹਿਰਦੇ ਦਾ ਵੀ ਮਹੱਤਵ, ਬੀਜ ਤਾਂ ਉੱਥੇ ਬੀਜਿਆ ਜਾਣਾ ਨਾਮ ਦਾ, ਹਿਰਦੇ 'ਚ ਬੀਜਿਆ ਜਾਣਾ। ਪਰ ਧਰਤੀ ਧਰਮਸਾਲ ਨਾਲ ਸਰੀਰ ਦਾ ਸੰਬੰਧ ਹੈ, ਇਹ ਮਿੱਟੀ ਇੱਥੇ ਦੀ ਹੈ,
ਮਿੱਟੀ ਧਰਤੀ ਦਾ ਹਿੱਸਾ, ਸਰੀਰ ਧਰਤੀ ਦਾ ਹਿੱਸਾ, ਧਰਤੀ ਉਹ ਖੁਰਾਕ ਹੈ ਜੀ। ਤਨ ਕਰੇਤ ਖੇਤ ਤਨ ਨਿਰਮਿਤ, ਰੰਚਕ ਰੇਤ ਖੇਤ ਤਨ ਨਿਰਮਿਤ, ਸਰੀਰ ਦਾ ਖੇਤ ਬਣਾਤਾ। ਦੁਰਲਭ ਦੇਹ ਸਵਾਰ ਧਰੀ, ਕਿਹੜੀ ਦੇਹ ਬਣਾਤੀ, ਥੋੜ੍ਹੀ ਜਿਹੀ ਮਿੱਟੀ ਲਈ ਸੀ। ਮਾਤਾ ਹੈ, ਜਨਮ ਹਿਰਦੇ ਚ ਹੋਣਾ, ਧਰਤੀ ਚ ਜਨਮ ਹੋਣਾ, ਇੱਥੇ ਵੀ ਧਰਤੀ ਜੰਮਦਾ ਸਭ ਕੁਛ, ਤਾਂ ਇਹ ਧਰਤੀ ਨੂੰ ਵੀ ਮਾਂ ਕਹਿੰਦੇ। ਪਰ ਆਤਮਾ ਦੀ ਮਾਂ ਨਹੀਂ ਹੈ ਇਹ ਧਰਤੀ, ਸਰੀਰ ਦੀ ਮਾਂ ਹੋ ਸਕਦੀ। ਸਰੀਰ ਦੀ ਸਰੀਰ ਦੀ ਖੁਰਾਕ ਇਹਦੇ ਵਿੱਚੋਂ ਹੈ ਨਾ, ਆਤਮਾ ਦੀ ਮਾਂ ਨਹੀਂ ਹੈ। ਆਤਮਾ ਦੀ ਆਤਮਾ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਰ ਜਗਤ, ਆਤਮਾ ਦੀ ਮਾਂ ਨਹੀਂ, ਪਰ ਜਿਹੜਾ ਬੀਜ ਹੈ, ਜਿੰਨਾ ਚਿਰ ਆਤਮਾ ਬੀਜ ਹੈ ਨਾ, ਹੁਣ ਦਾਲ ਹੈ ਨਾ, ਦਾਲ ਤੋਂ ਬਾਅਦ ਸਾਬਤ ਬੀਜ ਹੈ, ਬੀਜ ਇਹ ਜੋ ਜੰਮਣਾ ਜਾੜੇ 'ਚ ਜੰਮਣੀ ਹੈ, ਪਹਿਲਾਂ ਦੇ ਜੜ ਪਹਿਲਾਂ ਦੇ ਜੜ ਅੰਦਰ ਜੰਮੇ ਤਾਂ ਉੱਪਰ ਹੋਵੇ, ਉੱਪਰ ਤਾਂ ਛਾਂ ਹੋਊ ਜੇ ਉੱਪਰ ਬਾਹਰ ਆਜੂ। ਜੇ ਵਿੱਚੇ ਹੀ ਮਰ ਗਿਆ ਨਾ, ਪ੍ਰਗਟ ਨਾ ਕੀਤਾ, ਛਾਂ ਨਹੀਂ ਹੋਣੀ, ਛਾਂ ਹੋਏ ਬਿਨਾਂ ਫਲ ਨਹੀਂ ਲੱਗਣਾ। ਉਹ ਬੁੱਲਾ ਅੰਦਰੇ ਮਰ ਗਿਆ, ਧਰਤੀ ਤੋਂ ਬਾਹਰ ਨਹੀਂ ਆਇਆ। ਪਹਿਲਾਂ ਦੇ ਜੜ ਅੰਦਰ ਜੰਮੇ, ਪਹਿਲਾਂ ਗਿਆਨ ਅੰਦਰ ਜੜ ਦਿੰਦਾ, ਅੰਦਰ ਪੈਦਾ ਹੁੰਦਾ। ਆ ਜਿਹੜਾ ਲੈ ਰਿਹਾ ਨਾ ਗਿਆਨ ਅੰਦਰ, ਇਹ ਇਹਦੀ ਜੜ ਅਜੋ ਅਜੋ ਤਾਂ ਜੜ ਜੜ ਫੜੂ ਤਾਂ ਜੇ ਮੰਨਾਂਗੇ, ਇਹ ਗਿਆਨ ਜੇ ਮੰਨਾਂਗੇ ਤਾਂ ਜੜ ਫੜਨੀਆਂ ਨੇ। ਪਹਿਲਾਂ ਦੇ ਕਹੀ ਨਾ ਉਪਜੈ, ਉਪਜੈ ਵੀ ਜੰਮੇ ਹੀ ਹੈ। ਪਹਿਲਾਂ ਦੇ ਜੜ ਅੰਦਰ ਜੰਮੇ ਤਾਂ ਉੱਪਰ ਹੋਵੇ ਛਾਂ, ਜੇ ਬਾਹਰ ਪ੍ਰਗਟ ਕਰੂ ਉਹਨੂੰ ਗਿਆਨ ਨੂੰ ਤਾਂ ਛਾਂ ਹੋਊ। ਛਾਂ ਕੀ ਹੋਊ, ਛਾਂ ਕੀ ਹੁੰਦੀ ਹੈ, ਨਾਤਾ ਮਾਤਾ ਸਤ ਬਲਵੰਡ ਖੀਵੀ ਨੇਕ ਜਨ ਜਿਨ ਬਹੁਤੀ ਛਾਂ, ਸੰਗਤ ਛਾਂ ਹੁੰਦੀ ਹੈ। ਛਾਂ ਕੀ ਹੁੰਦੀ ਹੈ, ਸੰਗਤ ਉਹ ਪੱਤੇ ਲੱਗਦੇ ਨੇ, ਵਾਧਾ ਹੀ ਹੁੰਦਾ ਵੇਲ ਨੂੰ, ਉਹਦੀ ਉਹ ਛਾਂ ਹੈ। ਕਿਹਦੇ ਨਾਲ ਜੁੜੇ ਹੁੰਦੇ ਨੇ, ਮੱਤ ਹੈ ਵੇਲ, ਮੱਤ ਨਾਲ ਜਿੰਨੇ ਜੁੜ ਗਏ ਜ਼ਿਆਦਾ ਛਾਂ ਹੋ ਗਈ। ਪ੍ਰਗਟ ਕੀ ਹੋਣੀ ਹੈ, ਪ੍ਰਗਟ ਮੱਤ ਹੋਣੀ ਹੋਏ, ਆਪ ਥੋੜ੍ਹੀ ਪ੍ਰਗਟ ਹੋਣਾ, ਉਹਦਾ ਕੀ ਪ੍ਰਗਟ ਹੋਣਾ, ਮੱਤ ਪ੍ਰਗਟ ਕਰਨੀ ਹੈ ਉਹਨੇ, ਮੁਰਗੀ ਮੱਤੇ ਪ੍ਰਗਟ ਹੋਣੀ ਹੈ। ਰਾਮ ਰਬਤ ਮੱਤ ਪ੍ਰਗਟ ਆਈ, ਮੱਤੇ ਪ੍ਰਗਟ ਹੋਣੀ ਹੈ, ਹੋਰ ਉਹਨੇ ਆਪ ਪ੍ਰਗਟ ਕੀ ਹੋਣਾ, ਉਹਨੇ ਮੱਤ ਪ੍ਰਗਟ ਕਰਨੀ ਹੈ, ਮੱਤ ਪ੍ਰਗਟ ਕਰਨੀ, ਉਹ ਆਪ ਪ੍ਰਗਟ ਹੋ ਜਾਣ। ਹਰ ਕਾ ਭਗਤ ਪ੍ਰਗਟ ਹੈ, ਉਹਨੇ ਆਪੇ ਪ੍ਰਗਟ ਹੋ ਜਾਣਾ, ਬੋਲਣ ਵਾਲੇ ਨੇ, ਗੱਲ ਦਾ ਬੋਲਣ ਵਾਲੇ ਤਾਂ ਪੈਣੀ ਹੈ ਗੱਲ। ਜੰਮ ਕਰ ਮੂਗਲ ਚੜਾਇਆ ਗੱਲ, ਜਿਹੜਾ ਜੰਮੂਗਾ ਬੋਲੂਗਾ ਗੱਲ ਤਾਂ ਉਹਦੇ ਪੈ ਜਾਣੀ ਹੈ ਗੱਲ, ਸਾਰਾ ਸਿਆਪਾ ਇਹਨੇ ਕਹੀ ਹੈ ਜੀ, ਆਹ ਗੱਲ ਹੈਗੀ ਨਾ। ਪ੍ਰਗਟ ਆਪੇ ਹੋ ਗਿਆ, ਉਹ ਤਾਂ ਇਸ ਗੱਲ 'ਚ ਪ੍ਰਗਟ ਹੈ ਕਿ ਇਹਨੇ ਕਹੀ ਹੈ, ਐਂ ਕਿਉਂ ਕਹੀ ਹੈ, ਇਹਦੇ ਮੂੰਹ 'ਚੋਂ ਕਿਉਂ ਨਿਕਲੀ ਹੈ। ਅਸੀਂ ਸਾਰੇ ਮੰਨਦੇ ਹਾਂ ਜੀ ਸ਼ਬਦ ਗੁਰੂ ਹੈ, ਕਾਹਦੇ ਕਹਿੰਦਾ ਇਹਨੂੰ ਕੌਣ, ਉਹ ਤਾਂ ਕਹਿੰਦਾ ਗੁਰੂ ਕੌਣ। ਜਾਂ ਤੁਸੀਂ ਕਹੋ ਵੀ ਗੁਰੂ ਦੀ ਗੱਲ ਆਪਾਂ ਮੰਨਣੀ ਨਹੀਂ, ਰੈਜੋਲੂਸ਼ਨ ਪਾਸ ਕਰ ਲਓ ਵੀ ਭਾਈ ਜੋ ਆਪਾਂ ਨੇ ਕਰਨੀ ਉਹੀ ਮੰਨਣੀ, ਹੁਣ ਗੁਰੂ ਵਾਲੀ ਗੱਲ ਨੂੰ ਛੱਡੋ ਹੀ ਨਹੀਂ ਮੰਨਣੀ। ਸਾਰੇ ਇਕੱਠੇ ਹੋ ਕੇ ਪਾਸ ਕਰ ਲਓ, ਫਿਰ ਅਸੀਂ ਦੇਖਾਂਗੇ ਮੰਨਣੀ ਹੈ ਕਿ ਨਹੀਂ ਮੰਨਣੀ, ਫਿਰ ਅਸੀਂ ਸੋਚਾਂਗੇ ਕੀ ਕਰਨਾ। ਖਬਰਾਂ ਅਸੀਂ ਕਹਿ ਦਈਏ ਵੀ ਅਸੀਂ ਤਾਂ ਭਾਈ ਗੁਰੂ ਦੇ ਮੰਨੋਗੇ, ਅਸੀਂ ਤੁਹਾਨੂੰ ਛੱਡਿਆ, ਫਿਰ ਅਸੀਂ ਆਪਣਾ ਫੈਸਲਾ ਦੇਖਾਂਗੇ ਅਸੀਂ ਕੀ ਕਰਨਾ। ਪਹਿਲਾਂ ਤੁਸੀਂ ਆਪਣਾ ਤਾਂ ਕਰੋ, ਹਾਲੇ ਤੁਸੀਂ ਗੁਰੂ ਦੀ ਗੱਲ ਮੰਨਣ ਨੂੰ ਕਹਿ ਰਹੇ ਹੋ ਅਸੀਂ ਸਿੱਖ, ਜਿੱਦਾਂ ਤੁਸੀਂ ਕਹਿ ਦਿਓਗੇ ਅਸੀਂ ਗੁਰੂ ਦੀ ਗੱਲ ਨਹੀਂ ਮੰਨਣੀ, ਗੁਰਬਾਣੀ ਮੰਨਣੀ ਕੋਈ ਲਾਜ਼ਮੀ ਨਹੀਂ ਸਿੱਖ ਪਾਤੇ, ਤੁਸੀਂ ਗੱਲ ਦੱਸ ਤੇ ਫੈਸਲਾ ਕਰ ਲਓ, ਉਹਦੇ ਬਾਅਦ ਅਸੀਂ ਸੋਚਾਂਗੇ ਵੀ ਅਸੀਂ ਹੁਣ ਤੁਹਾਡੇ ਨਾਲ ਖੜ੍ਹੇ ਹੋਣਾ ਜਾਂ ਗੁਰੂ ਨਾਲ ਖੜ੍ਹੇ ਹੋਣਾ। ਵਾਧੀ ਗੱਲ ਹੈ, ਹਾਂ ਉਹ ਗੱਲ ਹੈ, ਤੁਸੀਂ ਕਹੋ ਵੀ ਤੁਸੀਂ ਗੁਰੂ ਨਾਲ ਨਹੀਂ ਖੜ੍ਹੇ, ਅਰ ਤੁਹਾਡ ਕਰਦੇ ਅਸੀਂ ਗੁਰੂ ਨਾਲ ਖੜ੍ਹੇ, ਤੁਸੀਂ ਨਹੀਂ ਖੜ੍ਹੇ, ਫਿਰ ਝੂਠੇ।
ਜਿਹੜਾ ਗੁਰੂ ਨਾਲ ਨਹੀਂ ਖੜਾ ਝੂਠਾ ਉਹ ਹੈ। ਜਿਹੜਾ ਗੁਰੂ ਨਾਲ ਖੜਾ ਬਾਣੀ ਨਾਲ ਖੜਾ ਉਹ ਕਿਵੇਂ ਝੂਠਾ? ਉਹਨੂੰ ਝੂਠਾ ਸੰਸਾਰ ਨੇ ਨਹੀਂ ਮੰਨਣਾ। ਸੰਸਾਰ ਵੀ ਝੂਠਾ ਮੰਨੇ ਤਾਂ ਕਰਤਾਰ ਨੇ ਨਹੀਂ ਮੰਨਣਾ। ਮੰਨੀ ਜਾਵੇ ਸਾਰਾ ਸੰਸਾਰ, ਕੀ ਫਰਕ ਪੈਂਦਾ? ਕਰਤਾਰ ਨੇ ਨਹੀਂ ਮੰਨਣਾ ਉਹਨੂੰ ਝੂਠਾ। ਉਹ ਝੂਠਾ ਹੈ ਹੀ ਨਹੀਂ, ਨਾ ਉਹਨੂੰ ਕਰਤਾਰ ਮੰਨੇ। ਦਿਵਸਰਾਤ ਦੋਏ ਦਾਈ ਦਾਇਆ, ਸੰਸਾਰ ਦਾ ਦਿਵਸਰਾਤ ਚੰਦ ਸੂਰਜ ਨਾਲ ਸੰਬੰਧਿਤ ਹੈ, ਸਾਡਾ ਦਿਵਸਰਾਤ ਅਗਿਆਨਤਾ ਗਿਆਨ ਨਾਲ ਸੰਬੰਧ। ਅੰਦਰ ਨੇਰਾ ਕਿ ਅੰਦਰ ਚਾਨਣਾ ਹੈ, ਜੇ ਅੰਦਰ ਚਾਨਣਾ ਹੈ ਤਾਂ ਦਿਨ ਹੈ, ਤਾਂ ਅੰਦਰ ਨੇਰਾ ਹੈ ਤਾਂ ਰਾਤ ਹੈ। ਦਾਈ ਜਨਮ ਦੇਣ ਵਾਲੀ ਹੁੰਦੀ, ਦਾਈ ਜਨਮ ਦੇਣ ਵਾਲੀ ਹੁੰਦੀ, ਜਨਮ 'ਚ ਸਹਾਇਤਾ ਕਰਨ ਵਾਲੀ ਹੁੰਦੀ ਹੈ। ਜਨਮ ਦੇਣ ਵਾਲੀ ਵੀ ਨਹੀਂ ਹੁੰਦੀ, ਜਨਮ ਦੇਣ ਵਾਲੀ ਮਾਂ ਹੁੰਦੀ ਹੈ। ਦਾਇਆ ਗਾਹਾਂ ਬੜਾ ਹੋਏ ਨੂੰ ਪਾਲਣਾ ਕਰਨ ਵਾਲੀ ਹੁੰਦੀ, ਦਾਇਆ ਹੁੰਦੀ ਹੈ ਪਰਵਰਿਸ਼ ਕਰਨ ਵਾਲੀ। ਦਾਈ ਹੁੰਦੀ ਹੈ ਜਨਮ ਦੇ ਵਿੱਚ ਸਿਰਫ ਮਦਦ ਕਰਨ ਵਾਲੀ, ਕੁਛ ਗਿਆਨ ਐਸਾ ਸ਼ੁਰੂ ਦਾ ਗਿਆਨ, ਮਾਇਆ ਦਾ ਗਿਆਨ, ਮਾਇਆ ਦਾ ਗਿਆਨ ਮੈਂ ਦਾਈ ਦਾ ਕੰਮ ਕਰਦਾ, ਦਾਈ ਦਾ ਕੰਮ, ਬਸ ਸੀਮਿਤ ਕੰਮ ਹੈ ਇਹਦਾ। ਸਮਝਣ 'ਚ ਮਦਦ ਇਹ ਕਰਦਾ ਹੈ। ਦਾਇਆ ਤਾਂ ਨਿਰਾਕਾਰੀ ਗਿਆਨ ਹੈ, ਅੱਗੇ ਤਾਂ ਗਾਹਾਂ ਉਹਨੂੰ ਹੀ ਵਧਾਉਣਾ। ਮਾਇਆ ਥੱਲੇ ਰਹਿ ਜਾਣੀ ਹੈ, ਉੱਪਰ ਉੱਪਰ ਕਿਹਨੇ ਲੈ ਕੇ ਜਾਣਾ, ਬੜਾ ਕਿਹਨੇ ਕਰਨਾ? ਬੜਾ ਮਾਇਆ ਨਾਲ ਨਹੀਂ ਹੋਣਾ, ਮਾਇਆ ਛੱਡ ਕੇ ਆਉਣਾ। ਬੜਾ ਨਹੀਂ ਮਾਇਆ ਨਾਲ, ਦਾਇਆ ਤਾਂ 10 ਸਾਲ ਤੱਕ ਵੀ ਰਹਿੰਦੀ, 8 ਸਾਲ ਤੱਕ ਵੀ ਰਹਿੰਦੀ ਹੈ, 7 ਸਾਲ ਤੱਕ ਵੀ ਨਾਲ ਰਹਿੰਦੀ ਹੈ, ਤਾਂ ਬੜਾ ਕਰਦੀ। ਬੜਾ ਗੁਰਮਤ ਨਹੀਂ ਕਰਨਾ। ਬ੍ਰਹਮ ਗਿਆਨੀ ਕਿ ਮਨ ਪ੍ਰਗਾਸ, ਜਿਹੜਾ ਪ੍ਰਗਾਸ ਕਰਨਾ ਹੈ ਉਹ ਗੁਰਮਤ ਨੇ ਕਰਨਾ, ਮਾਇਆ ਦਾ ਗਿਆਨ ਨੇ ਪ੍ਰਗਾਸ ਨਹੀਂ ਕਰਨਾ। ਮਾਇਆ ਦਾ ਗਿਆਨ ਨੇ ਗੁਰਮਤ ਦਾ ਗਿਆਨ ਸਮਝਣ 'ਚ ਮਦਦ ਕਰਨੀ, ਸਿਰਫ ਚੱਲਣ 'ਚ। ਗਿਆਨ ਅੰਦਰੋਂ ਚੱਲੇ ਨਾ, ਸਮਝ ਆਉਣੀ ਸ਼ੁਰੂ ਹੋਵੇ, ਕੁਝ ਮਦਦ ਹੈ, ਮਦਦ ਹੈ ਬਸ, ਕਿਸੇ ਹੱਦ ਤੱਕ ਮਦਦ ਹੈ ਗਿਆਨ ਦੀ, ਹੋਰ ਕੁਛ ਨਹੀਂ ਹੈਗਾ। ਖੇਲੇ ਸਰਲ ਜਗਤ, ਸੰਸਾਰੀ ਗਿਆਨ ਦੀ ਕਿਸੇ ਜ਼ਿਆਦਾ ਦੂਰ ਤੱਕ ਮਦਦ ਨਹੀਂ ਹੈ। ਪ੍ਰਮਾਣ ਨੇ ਸਾਡੇ ਕੋਲ, ਪ੍ਰਮਾਣ ਤਾਂ ਉੱਥੇ ਹੀ ਛੱਡ ਦੇਣਾ, ਪ੍ਰਮਾਣ ਲੰਬਾ ਨਹੀਂ ਜਾਂਦਾ ਸਾਡੇ ਕੋਲ। ਬਰੀਕੀਆਂ ਨਹੀਂ ਪ੍ਰਮਾਣ 'ਚ ਹੁੰਦੀਆਂ, ਬਰੀਕੀਆਂ ਇਹ 'ਚ ਹੁੰਦੀਆਂ। ਪ੍ਰਮਾਣ 'ਚੋਂ ਮੋਟੀ ਮੋਟੀ ਸਮਝ ਆਉਂਦੀ ਹੈ, ਇਹ ਬਰੀਕੀਆਂ ਦੀ ਖੋਜ ਫਿਰ ਸਾਰੀ ਉਹਦੀ ਉਹ ਬਰੀਕੀਆਂ ਜਾਂ ਨਿਕਲਦੀਆਂ ਨੇ ਨਾ, ਫਿਰ ਨਿਰਾਕਾਰੀ ਮਨ ਮਤ ਬੁੱਧ 'ਚੋਂ ਹੀ ਨਿਕਲਦੀਆਂ ਨੇ, ਫਿਰ ਵਿਚਾਰ 'ਚੋਂ ਨਿਕਲਦੀਆਂ ਨੇ। ਬਰੀਕੀਆਂ ਵਿਚਾਰ 'ਚੋਂ ਨਿਕਲਦੀਆਂ, ਸ਼ਬਦ ਦੀ ਵਿਚਾਰ 'ਚੋਂ ਨਿਕਲਦੀਆਂ, ਦਿਵਸ ਰਾਤ ਦੋਏ ਦਾਈ ਦਾ ਜੋ ਸਮਝਿਆ ਉਹਦੀ ਵਿਚਾਰ 'ਚੋਂ ਨਿਕਲਦੀਆਂ ਬਰੀਕੀਆਂ। ਜੇ ਬਰੀਕੀਆਂ ਦੇ ਨਾਲ ਮਿਸਾਲ ਨੂੰ ਲੈ ਕੇ ਚੱਲਾਂਗੇ ਫਿਰ ਉੜ ਜਾਵਾਂਗੇ ਸਭ, ਮਿਸਾਲ ਤਾਂ ਛੱਡ ਦੇਈਦੀ ਹੁੰਦੀ ਹੈ। ਜਿਵੇਂ ਕਮਲ ਹੈ, ਹਿਰਦਾ ਕਮਲ ਤਾਂ ਚੱਕੜ 'ਚ ਹੁੰਦਾ, ਕੰਧ 'ਚ ਹੁੰਦਾ, ਹਿਰਦੇ 'ਚ ਕੰਧ ਹੁੰਦਾ, ਹਿਰਦੇ ਕਮਲ ਪ੍ਰਗਾਸਿਆ। ਕਮਲ ਤਾਂ ਫੁੱਲੇ ਫੁੱਲ ਲਿਆ, ਥੱਲੇ ਵਾਲਾ ਹਿੱਸਾ ਨਹੀਂ ਲਿਆ, ਡੰਡੀ ਤੋਂ ਥੱਲੇ ਵਾਲਾ, ਡੰਡੀ ਨਹੀਂ ਨਾਲ ਲਈ, ਡੰਡੀ ਮਾਇਆ। ਜੀ ਜੋ ਪੈਦਾ ਹੋਇਆ ਕਮਲ ਉਹ ਵੀ ਨਹੀਂ ਲਿਆ, ਕਮਲ ਲੈ ਲਿਆ। ਕਮਲ ਦਾ ਫੁੱਲੇ ਫੁੱਲ ਦੇਖਿਆ, ਥੱਲੇ ਵਾਲਾ ਹਿੱਸਾ ਨਹੀਂ ਦੇਖਿਆ। ਥੱਲੇ ਦੇਖੋਗੇ ਉੱਥੇ ਛੱਪੜ 'ਚ ਵੜਨ ਜੀ ਨਹੀਂ ਕਰਦਾ, ਉੱਥੇ ਤਾਂ ਜਿੱਥੇ ਕਮਲ ਹੁੰਦਾ ਹੁੰਦਾ ਕਮਲ ਹਿਰਦੇ 'ਚ ਹੈ, ਪਰ ਸਰੀਰ ਦੇ ਵਿੱਚ ਤਾਂ ਗੰਦਾ। ਸਰੀਰ ਨੂੰ ਦੇਖਣਾ, ਕਮਲ ਨੂੰ ਦੇਖਣਾ, ਦਿਵਸ ਰਾਤ ਦੂਈ ਦਾਈ ਦਾਇਆ, ਖੇਲੇ ਸਗਲ ਜਗ, ਖੇਲੇ ਸਗਲ ਜਗ। ਇੱਕ ਕੌਣ ਲਈਦਾ ਕਿਸੇ ਚੀਜ਼ ਦਾ? ਸੂਰਜ ਹੈ। ਦੋ ਜਾਂ ਤਿੰਨ ਗੁਣ ਹੁੰਦੇ ਨੇ ਕਿਸੇ ਵੀ ਚੀਜ਼ 'ਚ, ਕਿਤੇ ਜ਼ਿਆਦਾ ਨਹੀਂ ਹੁੰਦਾ, ਮਿਸਾਲ ਨਾ ਮਿਲਦੀ, ਬਾਕੀ ਜਾ ਕੇ ਉਲਟੇ ਹੋਣ ਲੱਗ ਜਾਂਦੇ ਨੇ। ਸੂਰਜ ਰੋਸ਼ਨੀ ਦੇ ਰਿਹਾ, ਘੱਟ ਰਿਹਾ, ਦੇ ਰਿਹਾ, ਘੱਟ ਵੀ ਰਿਹਾ, ਪਰਮੇਸ਼ਰ ਤਾਂ ਘੱਟ ਰਿਹਾ।
ਸੂਰਜ ਤਾਂ ਪੁਰਾਣਾ ਹੋ ਰਿਹਾ ਮਾਇਆ, ਉਹ ਤਾਂ ਮਾਇਆ ਨਹੀਂ ਪੁਰਾਣਾ ਨਹੀਂ ਹੋ ਰਿਹਾ। ਉਸ ਐਂਗਲ 'ਤੇ ਜਾ ਕੇ ਤੁਸੀਂ ਉਲਝਣ 'ਚ ਪੈ ਜਾਓ। ਮਿਸਾਲ ਬਸ ਇੱਕ ਅੰਗੀ ਦੇਖੀ ਦੀ ਹੁੰਦੀ ਹੈ, ਥੋੜ੍ਹਾ ਜਿਹਾ ਹਿੱਸਾ ਦੇਖੀ ਦਾ ਮਿਸਾਲ ਦਾ, ਉੱਥੇ ਛੱਡ ਦੀ ਦੀ ਹੈ, ਉਹਨੂੰ ਨਹੀਂ ਉਹ ਵਿਚਾਰ ਕਰਨਾ। ਜੇ ਮਿਸਾਲ ਦਾ ਵਿਚਾਰ ਕਰਨ ਲੱਗ ਗਏ ਗਈ ਗੱਲ, ਫਿਰ ਉਹ ਢੇਰਾ ਪੈ ਜਾਊਗਾ। ਵਿਚਾਰ ਕਾਹਦੀ ਕਰਨੀ ਹੈ? ਜੋ ਸਮਝੇ ਮਿਸਾਲ ਨਾਲ, ਮਿਸਾਲ ਦੇ ਆਸ ਨਾਲ ਜਿਹੜੀ ਚੀਜ਼ ਸਮਝੇ ਉਹਦੀ ਵਿਚਾਰ ਕਰਨੀ, ਕਿਉਂਕਿ ਸਮਝਣ ਵਾਲੀ ਚੀਜ਼ ਨਹੀਂ ਬੁੱਝਣ ਵਾਲੀ ਹੈ। ਸੂਰਜ ਦੱਸਿਆ ਬੁੱਝਿਆ ਹੋਰ ਹੈ, ਸਮੁੰਦਰ ਕਹਿਤਾ ਕਿ ਉਹ ਸਮੁੰਦਰ ਹੈ ਨਹੀਂ ਹੈ, ਸੂਰਜ ਕਹਿਤਾ ਕਿ ਉਹ ਸੂਰਜ ਹੈ ਨਹੀਂ ਹੈ, ਨਵੋ ਸੂਰਜ ਸੂਰਜ ਇੱਕ ਸਟੈਪ ਹੋਰ ਮਾਰਿਆ ਦਸਮ ਪਾਤਸ਼ਾਹ ਨੇ ਚੱਕ ਕੇ। ਸੂਰਜ ਨਾ ਮੰਨ ਲਿਆ ਉਹ ਸੂਰਜ ਨਹੀਂ ਹੈ, ਨਵੋ ਸੂਰਜ ਸੂਰਜ ਕਹਿੰਦੇ ਕਿ ਸੂਰਜ ਨੂੰ ਰੋਸ਼ਨੀ ਦੇਣ ਵਾਲਾ ਤੂੰ ਹੈ, ਸੂਰਜ ਤੈਂ ਪੈਦਾ ਕੀਤਾ। ਤੇਰੇ ਗਿਆਨ ਦੀ ਉਪਜ ਹੈ ਸੂਰਜ, ਗਈ ਨਾ ਕਹਾਂ ਗੱਲ, ਕਹਾਂ ਬਚਾਤੀ ਜਾ ਕੇ। ਇੱਥੇ ਸੂਰਜ ਸੂਰਜ ਤੋਂ ਗਾਹਾਂ ਦੀ ਗੱਲ ਗੁਰਬਾਣੀ ਇਹ 'ਚ ਨਹੀਂ ਆਈ। ਅੱਜ ਨਵੋ ਚੰਦਰ ਚੰਦਰੇ ਨਵੋ ਨਾਦ ਨਾਦੇ ਨਵੋ ਇੰਦਰ ਇੰਦਰੇ, ਇੱਥੇ ਇੰਦਰ ਇੱਕ ਹੈ। ਨਾਦ ਨਾਦੇ ਅਨਾਦ ਉਹ ਨੇ ਜਿਹੜੇ ਮੂੰਹੋਂ ਬੋਲੇ ਜਾਂਦੇ ਨੇ, ਇਹਦੀ ਨਾਦ ਹੈ ਉਹ ਅਨਾਦ ਤੋਂ ਇਹਨਾਂ ਨੇ ਨਾਦ ਦੂਏ ਬਣਾਏ ਨੇ। ਇਹ ਤਾਂ ਉਸ ਨਾਦ ਦੀ ਉਪਜ ਨੇ, ਸਾਰੇ ਸੰਸਾਰ ਦੇ ਨਾਦ ਉਸ ਨਾਦ ਦੀ ਉਪਜ ਨੇ, ਹੁਕਮ ਦੀ ਉਪਜ ਨੇ, ਹੁਕਮ ਨਾਦ ਹੈ। ਨਾਦ ਨਾਦੇ ਕਹਿ ਕੇ ਸੰਸਾਰ ਦੇ ਨਾਦ ਸਾਹਮਣੇ ਨੇ, ਉਹ ਇਹ ਨਾਦ ਨਹੀਂ ਹੈ ਇਹਨਾਂ 'ਚ ਕੋਈ। ਕੀ ਮਤਲਬ ਤੁਸੀਂ ਗੱਲ ਕਹਿਣ ਦਾ? ਇਸ ਐਂਗਲ ਦੀ ਕੋਈ ਵਿਆਖਿਆ ਗੁਰਬਾਣੀ 'ਚ ਨਹੀਂ ਹੈ, ਇਹ ਸੀ ਵਿਆਖਿਆ ਕਰਨ ਦੀ। ਭਾਈ ਗੁਰਦਾਸ ਦੀ ਬਾਣੀ ਦੱਸੋ ਕਿੱਥੇ ਵਿਆਖਿਆ, ਦਸਮ ਦੀ ਬਾਣੀ ਨੂੰ ਸਮਝਣ ਵਾਲੀ ਬੁੱਧੀ ਵੀ ਚਾਹੀਦੀ ਹੈ ਨਾ, ਇਹਨੂੰ ਸਮਝਣ ਵਾਲੀ ਬੁੱਧੀ ਨਹੀਂ ਹੈ, ਉਹਨੂੰ ਉਹ ਤਾਂ ਅਲਜਬਰਾ ਇੱਦਾਂ ਵੀ ਗਾਹਾਂ ਔਖਾ। ਸ਼ੁਰੂ ਜਿਹੜਾ ਹੁੰਦਾ ਨਾ ਗਿਆਨ, ਜਿੱਥੇ ਸਾਡਾ ਗਿਆਨ ਰੁਕਿਆ ਹੋਇਆ ਉੱਥੋਂ ਗਾਹਾਂ ਤੋਰ ਦਿੰਦਾ ਨਾ। ਬੁੱਧੀ ਸਟਿੱਲ ਹੈ ਸੰਸਾਰ ਦੀ ਸਾਰੇ ਦੀ, ਉੱਥੇ ਘੁੰਮ ਜਾਂਦੇ ਬ੍ਰਹਮ ਵਿਸ਼ਨੂੰ ਸ਼ਿਵ ਜੀ ਦੇ ਅੰਦਰ ਅੰਦਰ, ਆਦਮੀ ਗੁਰੂ ਦੇ ਸਾਰੇ ਪੁੰਨ ਪਾਪ ਦੇ, ਪੁੰਨ ਪਾਪ ਤੋਂ ਗਾਹਾਂ ਕਿਵੇਂ ਤੋਰੀਏ? ਪੁੰਨ ਪਾਪ ਜੋ ਬੀਜਦੇ ਤੇ ਸਭ ਧਰਮ ਰਾਜ ਤੇ ਜਾਏ, ਧਰਮ ਰਾਜ ਨੂੰ ਉਹੀ ਲੋਕ ਮੰਨਦੇ ਨੇ ਜਿਹੜੇ ਪੁੰਨ ਪਾਪ ਨੂੰ ਮੰਨਦੇ ਨੇ, ਬੀਜਦੇ ਨੇ ਪੁੰਨ ਕੀ ਪੁੰਨ ਦਾਨ ਕਰਦੇ ਨੇ, ਪਾਪ ਤਾਂ ਉਹਨਾਂ 'ਤੇ ਹੋ ਜਾਂਦੇ ਨੇ, ਪਾਪ ਕਰਨਾ ਕੋਈ ਚਾਹੁੰਦਾ ਨਹੀਂ। ਪਰ ਜਿਸ ਵਕਤ ਪਾਪ ਆਦਮੀ ਕਰਦਾ ਉਸ ਵੇਲੇ ਉਹਨੂੰ ਚੰਗਾ ਲੱਗਦਾ, ਪਾਪ ਨੂੰ ਨਹੀਂ ਚੰਗਾ ਕੋਈ ਕਹਿੰਦਾ, ਪਾਪ ਬੁਰਾ ਪਾਪੀ ਕੋ ਪਿਆਰਾ, ਉਦੋਂ ਉਹਨੂੰ ਪਿਆਰਾ ਲੱਗਦਾ। ਖੇਲੇ ਸਗਲ ਜਗਤ ਹੋਇਆ ਦਿਨ ਰਾਤ ਨੇ, ਦਿਨ ਚੜ੍ਹ ਗਿਆ ਰਾਤ ਪੈ ਗਈ, ਸਾਰਾ ਜਗਤ ਐਵੇਂ ਖੇਲਦਾ। ਪਰ ਗੁਰਮੁਖ ਕਿਹੜੀ ਖੇ, ਉਹ ਵੀ ਗਿਆਨ ਔਰ ਅਗਿਆਨਤਾ ਦੀ ਖੇਡ ਵੀ ਖੇਡ ਰਹੇ ਨਾਲ, ਹਿਰਦੇ ਵਿੱਚ ਗਿਆਨ ਔਰ ਅਗਿਆਨਤਾ ਵੀ ਹੋ ਰਹੀ ਹੈ ਨਾਲ। ਚੰਦ ਸੂਰਜ ਕੌਣ ਨੇ? ਚਿੱਤ ਸੂਰਜ ਹੈ, ਚੰਦ ਮਨ ਹੈ, ਅੰਦਰਲੇ ਚੰਦ ਸੂਰਜ ਹੋਰ ਨੇ। ਉੱਥੇ ਅੰਦਰ ਜਿਹੜਾ ਚਾਨਣਾ ਹੁੰਦਾ ਹੈ ਉਹ ਬਾਹਰਲੇ ਸੂਰਜ ਨਾਲ ਨਹੀਂ ਹੁੰਦਾ। ਜੇ 100 ਚੰਦਾ ਉਗਵੇ ਸੂਰਜ ਚੜ੍ਹੇ 1000, ਇੱਥੇ ਚਾਨਣ ਹੁੰਦੇ ਆ ਗੁਰਬਿਨ ਘੋਰ। ਜਿੱਥੇ ਇਹ ਬਾਹਰਲੇ 1000 ਸੂਰਜ ਚਾਨਣ ਨਹੀਂ ਕਰਦੇ, ਉੱਥੇ ਗਿਆਨ ਚਾਨਣ ਕਰਦਾ। ਗੁਰਦਾ ਮਤਲਬ ਗਿਆਨ ਹੈ, ਉੱਥੇ ਗਿਆਨ ਦਾ ਸੂਰਜ ਚੜ੍ਹਨਾ। ਗਿਆਨ ਦਾ ਸੂਰਜ ਕੀ ਹੁੰਦਾ? ਵਿਵੇਕ ਗਿਆਨ ਦਾ ਸੂਰਜ। ਇੱਕ ਲਫ਼ਜ਼ ਦੱਸਣਾ ਹੋਵੇ ਨਾ, ਜਿਹਨੂੰ ਵਿਵੇਕ ਕਹਿੰਦੇ ਨੇ ਗਿਆਨ ਦਾ ਸੂਰਜ, ਜਦ ਉਹ ਚੜ੍ਹਦਾ ਫਿਰ ਕੀ ਹੁੰਦਾ? ਫਿਰ ਉਹ ਅਵਸਥਾ ਹੁੰਦੀ ਹੈ ਆ ਜਿਹੜੀ ਇੱਥੇ ਕਹੀ ਹੈ, ਤੇ ਖੰਡ ਮੰਡਲ ਵਰ ਪੰਡ ਜੇ ਕੋ ਕਥੇ, ਫਿਰ ਉਹ ਅਵਸਥਾ ਹੈ ਗਿਆਨ ਦਾ ਸੂਰਜ ਚੜ੍ਹਿਆ ਹੋਇਆ। ਇੱਥੇ ਵਿਵੇਕ ਹੈ, ਉੱਥੇ
ਚੰਗਿਆਈਆਂ ਬੁਰਿਆਈਆਂ ਵਾਚਿਆ ਧਰਮ ਹਦੂਰ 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 ਦਾ ਇੱਥੇ ਕੀ ਮਤਲਬ ਹਦੂਰ ਦਾ ਮਤਲਬ ਤੁਹਾਡੇ ਅੰਦਰ ਜਿੱਥੇ ਤੱਕ ਆਪਣੇ ਹੱਦ ਹੈ ਨਾ ਪਿੰਡ ਦੀ ਘਰ ਦੀ ਉਹਦੇ ਅੰਦਰ ਹੀ ਬੈਠਾ ਤੇਰੇ ਅੰਦਰ ਹੀ ਬੈਠਾ ਹਦੂਰ ਜਿੱਥੇ ਤੱਕ ਮਨ ਦਾ ਆਕਾਰ ਹੈ ਉਹਦੇ ਅੰਦਰ ਬੈਠਾ ਹਦੂਰ ਹਾਜ਼ਰ ਨੂੰ ਕਹਿੰਦੇ ਨੇ ਹਾਜ਼ਰ ਜਿਹੜਾ ਹੈਗਾ ਹਾਜ਼ਰ ਜਿਹੜਾ ਹੁੰਦਾ ਹੈ ਉਹ ਹੁੰਦਾ ਹੈ ਮੁਲਜ਼ਮ ਅਫਸਰ ਹਜ਼ੂਰ ਹੁੰਦਾ ਜਾਂ ਹਜ਼ੂਰ ਹੁੰਦਾ ਜਿਹਦੇ ਅੱਗੇ ਹਾਜ਼ਰ ਹੈ ਉਹ ਹਜ਼ੂਰ ਹੈ ਜਾਂ ਹਜ਼ੂਰ ਹੈ ਉਹਦੇ ਵਾਸਤੇ ਲਫ਼ਜ਼ ਹਜ਼ੂਰ ਪੰਜਾਬੀ ਦਾ ਲਫ਼ਜ਼ ਹੈ ਹਜ਼ੂਰ ਲਫ਼ਜ਼ ਉਰਦੂ ਦਾ ਹਜ਼ੂਰ ਲਫ਼ਜ਼ ਪੰਜਾਬੀ ਦਾ ਹਜ਼ੂਰ ਲਫ਼ਜ਼ ਉਰਦੂ ਦਾ ਉਰਦੂ ਪੜ੍ਹੇ ਨੇ ਜਿਹੜੇ ਸਭ ਉਹ ਸਮਝਦੇ ਨੇ ਹਜ਼ੂਰ ਲਫ਼ਜ਼ ਉਰਦੂ ਦਾ ਹਜ਼ੂਰ ਪੰਜਾਬੀ ਇਸ ਕਰਕੇ ਪੰਜਾਬੀ ਦਾ ਲਫ਼ਜ਼ ਵਰਤਿਆ ਹੋਇਆ ਜਿਹੜੀ ਬ੍ਰਹਮ ਗਿਆਨ ਦੀ ਭਾਸ਼ਾ ਨਾ ਆਤਮ ਗਿਆਨ ਦੀ ਭਾਸ਼ਾ ਜਾਂ ਜਿਹੜੀ ਬ੍ਰਹਮ ਵਿੱਦਿਆ ਦੀ ਭਾਸ਼ਾ ਉਹਦਾ ਹਜ਼ੂਰ ਲਫ਼ਜ਼ ਨਹੀਂ ਜੱਜ ਦੀ ਸੈਂਸ ਵਿੱਚ ਨਹੀਂ ਹੈ ਜਿਹੜਾ ਅੰਦਰ ਬੈਠਾ ਤੁਹਾਡੇ ਹਜ਼ੂਰ ਜਿਹਦੀ ਕਸਟਡੀ ਵਿੱਚ ਤੁਸੀਂ ਹੈਗੇ ਹੋ ਜਿਹੜਾ ਤੁਹਾਨੂੰ ਦੇਖ ਰਿਹਾ ਉਹ ਦੇਖੇ ਉਹਨਾਂ ਨਜ਼ਰ ਨਾਲ ਜਿਹੜਾ ਤੁਹਾਨੂੰ ਵਾਚ ਕਰ ਰਿਹਾ ਕੀ ਕਰਦੇ ਹੋ ਤੁਸੀਂ ਬੁੱਧੀ ਕੀ ਕਰਦੇ ਉਹ ਹਜ਼ੂਰ ਹੈ ਉਹਦੇ ਵਾਸਤੇ ਵਰਤਿਆ ਜਿਹਨੂੰ ਧਰਮ ਰਾਜ ਕਹਿ ਰਹੇ ਹੋ ਉਹੀ ਹਜ਼ੂਰ ਹੈ ਵੇਖੇ ਧਰਮ ਧਰਮ ਰਾਜ ਹੈ ਅੰਦਰ ਬੈਠਾ ਦੇਖਦਾ ਤੁਹਾਨੂੰ ਕਿਤੇ ਦੂਰ ਨਹੀਂ ਹੈਗਾ ਉਹ ਦੂਰ ਨਹੀਂ ਹੈ ਉਹ ਹਜ਼ੂਰ ਹੈ ਉਹਦੇ ਤਾਂ ਦੇਖ ਰੇਖ ਚੋ ਤੁਸੀਂ ਹਾਂ ਹਾਜ਼ਰ ਨਾਜ਼ਰ ਨਾਜ਼ਰ ਉਹ ਦੂਏ ਉਰਦੂ ਦਾ ਲਫ਼ਜ਼ ਚੰਗਿਆਈਆਂ ਬੁਰਿਆਈਆਂ ਵਾਚਿਆ ਧਰਮ ਹਜ਼ੂਰ ਵਾਚਦਾ ਤੁਹਾਡੀਆਂ ਚੰਗਿਆਈਆਂ ਬੁਰਿਆਈਆਂ ਹਜ਼ੂਰ ਨਾਲੇ ਬੈਠਾ ਵਾਚਦਾ ਉਹੀ ਹੁੰਦਾ ਜਿਹੜਾ ਸਾਹਮਣੇ ਬੈਠਾ ਹੋਵੇ ਉਹ ਤੁਹਾਨੂੰ ਦੀਦਾ ਨਹੀਂ ਹੈ ਠੀਕ ਹੈ ਤੁਹਾਨੂੰ ਉਹ ਦੇਖ ਰਿਹਾ ਤੁਸੀਂ ਉਹਨੂੰ ਦੇਖੋ ਕਰਮੀ ਆਪੋ ਆਪਣੀ ਕਿ ਨੇੜੇ ਕਿ ਦੂਰ ਉਹ ਜਿਹੜਾ ਬਾਜਰਾ ਕਿਸੇ ਨੂੰ ਉਹ ਦੂਰ ਨਹੀਂ ਕਿਸੇ ਨੂੰ ਨੇੜੇ ਨਹੀਂ ਸਮਝਦੇ ਅੰਦਰ ਕੋਈ ਉਹ ਤਾਂ ਦੂਰ ਨਹੀਂ ਕੋਈ ਨੇੜੇ ਨਹੀਂ ਉਹ ਸਮਝਦੇ ਅੰਦਰ ਦੂਰ ਨੇੜੇ ਅਸੀਂ ਹੁੰਦੇ ਹਾਂ ਆਪਣੀ ਸੋਚ ਨਾਲ ਕਰਮ ਦਾ ਇੱਥੇ ਆਪੋ ਆਪਣੀ ਕਰਮੀ ਹੈ ਆਪੋ ਆਪਣੀ ਇਹਦਾ ਮਤਲਬ ਸੋਚ ਹੈ ਕਰਮ ਦਾ ਸੋਚ ਅਸੀਂ ਆਪਣੀ ਸੋਚ ਨਾਲ ਉਹ ਤਾਂ ਦੂਰ ਹੁੰਦੇ ਹਾਂ ਆਪਣੀ ਸੋਚ ਨਾਲ ਉਹਦੇ ਨੇੜੇ ਹੁੰਦੇ ਜੇ ਤਾਂ ਸਾਡੀ ਸੋਚ ਉਹਦੇ ਅਨੁਸਾਰੀ ਸੋਚ ਹੈ ਉਹਦੇ ਵਾਲੀ ਸੋਚ ਨੂੰ ਅਸੀਂ ਆਪਣੀ ਸੋਚ ਬਣਾ ਲਿਆ ਫਿਰ ਤਾਂ ਉਹਦੇ ਨੇੜੇ ਚਲੇ ਗਏ ਜੇ ਸਾਡੀ ਸੋਚ ਉਹਦੀ ਸੋਚ ਤੋਂ ਵਿਰੋਧੀ ਹੈ ਫਿਰ ਅਸੀਂ ਦੂਰ ਚਲੇ ਜੇ ਤਾਂ ਗੁਰਕੇ ਭਾਣੇ 'ਚ ਰਹਿੰਦੇ ਹਾਂ ਅਸੀਂ ਜੇ ਤਾਂ ਅੰਤਰਾਤਮਾ ਦੀ ਆਵਾਜ਼ ਅਨੁਸਾਰ ਚੱਲਦੇ ਹਾਂ ਅੰਦਰ ਬੈਠਾ ਫਿਰ ਤਾਂ ਉਹਨੇ ਉਹਦੇ ਨੇੜੇ ਹੁੰਦੇ ਚਲੇ ਜਾਂਦੇ ਆ ਜੇ ਅੰਤਰਾਤਮਾ ਦਾ ਵਿਰੋਧ ਕਰਦੇ ਉਦੋਂ ਦੂਰ ਹੁੰਦੇ ਚਲੇ ਜਾਂਦੇ ਥਾਣੇ ਤੋਂ ਦੂਰੀ ਬਣਾ ਕੇ ਰੱਖੂ ਜਿਹੜਾ ਆਦਮੀ ਗਲਤ ਕੰਮ ਕਰਦਾ ਜਿਹੜਾ ਆਦਮੀ ਗਲਤ ਕੰਮ ਕਰਦਾ ਥਾਣੇ ਦੇ ਮੂਹਰੇ ਦੀ ਨਹੀਂ ਲੰਘਦਾ ਉਹ ਨੇੜੇ ਦੀ ਰਹਿੰਦਾ ਦੂਰੇ ਰਹਿੰਦਾ ਉਹਦੇ ਆਪਣੇ ਮਨ 'ਚ ਵਾਲਾ ਹੁੰਦਾ ਜਿਨੀ ਨਾਮ ਤੇ ਆਇਆ ਗਏ ਮੁਸ਼ਕਤ ਘਾ ਜਿਨੀ ਨਾਮ ਤੇ ਆਇਆ ਜਿਹਨਾਂ ਲੋਕਾਂ ਨੇ ਨਾਮ 'ਚ ਧਿਆਨ ਰੱਖਿਆ ਸ਼ਬਦ ਹੁਕਮ 'ਚ ਧਿਆਨ ਰੱਖਿਆ ਸਾਰਾ ਜੀਵਨ ਜਿਉਂਆ ਹੁਕਮ 'ਚ ਧਿਆਨ ਰੱਖ ਕੇ ਜੀਵਨ ਜਿਉ ਰਹਿੰਦੇ ਹੁਕਮ 'ਚ ਧਿਆਨ ਰੱਖ ਹੁਕਮ ਕੀ ਹੈ ਹੁਕਮ 'ਚ ਚੱਲਣ ਵਾਸਤੇ ਹੁਕਮ 'ਚ ਧਿਆਨ ਰੱਖਣਾ ਪਊਗਾ ਜੇ ਹੁਕਮ 'ਚ ਚੱਲਣਾ ਤਾਂ ਧਿਆਨ ਰੱਖਣਾ ਪਊਗਾ ਜਿਹਨੇ ਨਹੀਂ ਚੱਲਣਾ ਉਹਨੂੰ ਧਿਆਨ ਰੱਖਣ ਦੀ ਲੋੜ ਕੋਈ ਨਹੀਂ ਚੱਲਣਾ ਹੀ ਨਹੀਂ ਆਪਾਂ ਨੇ ਹੁਕਮ ਧਿਆਨ ਕੀ ਰੱਖਣਾ ਧਿਆਨ ਤਾਂ ਉਹ ਰੱਖੂ ਜਿਹਨੇ ਹੁਕਮ ਦੇ ਵਿੱਚ ਚੱਲਣਾ
ਹੁਕਮ ਰਜਾਈ ਚੱਲਣਾ ਜੀ ਨੇ ਉਹਨੂੰ ਤਾਂ ਧਿਆਨ ਰੱਖਣਾ ਪਊ ਹੁਕਮ ਕੀ ਹੈ ਗਏ ਮਸ਼ਕਤ ਕਾ ਉਹ ਚਾਹੁੰਦਾ ਕੀ ਹੈ ਬਸ ਉਹ ਜਿਹੜੇ ਨੇ ਨਾ ਕਾਲ ਨਾ ਕਾਲ ਕੇ ਮੁਸ਼ਕਤ ਅੱਸੀ ਜ਼ਰੂਰ ਹੈ ਕਿਹੜੀ ਕਾਲ ਕਾਲ ਕਾਖੜੀ ਕਾਲ ਕਾਲ ਕੇ ਗਏ ਨੇ ਉਹ ਕੁਛ ਖੱਟ ਕੇ ਗਏ ਕਾਲ ਤਾਂ ਸੀ ਮੁਸ਼ਕਤ ਵਾਲੀ ਉਹ ਕਮਾਈ ਤਾਂ ਸੀ ਉਹਨਾਂ ਦੀ ਔਖੀ ਉਹ ਕਾਖੜੀ ਕਾਲ ਸੀ ਪਰ ਕਾਖੜੀ ਕਾਲ ਕਰਕੇ ਖੱਟ ਸੰਸਾਰੀ ਭਾਸ਼ਾ 'ਚ ਗਏ ਨੇ ਕਹਿ ਗੂਏ ਕਿਤੇ ਨਹੀਂ ਹਨ ਉਹ ਸੰਸਾਰੀ ਲੋਕਾਂ ਨੂੰ ਦੱਸੀ ਹੈ ਨਾ ਗੱਲ ਉਹ ਖੱਟ ਗਏ ਨੇ ਖੱਟ ਚੁੱਕੇ ਨੇ ਐਂ ਸੰਸ ਵਿੱਚ ਗਏ ਕਿਤੇ ਨਹੀਂ ਖੱਟ ਗਏ ਜਿਵੇਂ ਆਪਾਂ ਕਹਿੰਦੇ ਗਏ ਕਿਤੇ ਖੱਟ ਲਈ ਮੁਸ਼ਕਤ ਘਰ ਘਰ ਕਮਾਈ ਕਰ ਗਏ ਆਪਣੀ ਨਾਨਕ ਤੇ ਮੁੱਖ ਉਜਲੇ ਕੇਤੀ ਛੁੱਟੀ ਨਾਨਕ ਕਹਿੰਦਾ ਉਹਨਾਂ ਦੇ ਮੁੱਖੇ ਉਜਲੇ ਹੋਏ ਨੇ ਉਹਨਾਂ ਦੇ ਦਾਗ ਮਿਟੇ ਨੇ ਉਹਨਾਂ ਦਾ ਕਲੰਕ ਮਿਟਿਆ ਜਿਵੇਂ ਚੰਦਰਮੇ ਨੂੰ ਕਲੰਕ ਹੈ ਨਾ ਉਹਨਾਂ ਦੇ ਚੰਦਰਮੇ ਨੂੰ ਕਲੰਕ ਨਹੀਂ ਰਿਹਾ ਉਹਨਾਂ ਦੇ ਮਨ ਨੂੰ ਕਲੰਕ ਨਹੀਂ ਰਿਹਾ ਚੰਦਰਮਾ ਮਨ ਨੂੰ ਕੋ ਨਾ ਕਲੰਕ ਗਏ ਉਹ ਰਾਮ ਨਾਮ ਲੈ ਤੀ ਨਾਨਕ ਤੇ ਮੁੱਖ ਉਜਲੇ ਉਜਲ ਹੋ ਗਏ ਬਿਲਕੁਲ ਚਿੱਟੇ ਕੇਤੀ ਛੁੱਟੀ ਨਾਲ ਉਹਨਾਂ ਦੇ ਨਾਲ ਤਾਂ ਹੋਰ ਬਹੁਤ ਵੀ ਪਬਲਿਕ ਛੁੱਟ ਗਈ ਉਹਨਾਂ ਦੇ ਕਿੰਨੇ ਹੀ ਹੋਰ ਛੁੱਟ ਗਏ ਕਿਉਂਕਿ ਉਹਨਾਂ ਦੀ ਰੀਸ ਉਹਨਾਂ ਨੇ ਕਰ ਲਈ ਉਹਨਾਂ ਦੇ ਦੱਸੇ ਮਾਰਗ ਨੂੰ ਅਪਣਾ ਲਿਆ ਉਹ ਜਦੋਂ ਆਉਂਦੇ ਨੇ ਉਹਨਾਂ ਦੀ ਫਿਰ ਹੁਣ ਗੁਰਬਾਣੀ ਹੈ ਸਾਡੇ ਕੋਲ ਕਬੀਰ ਕੋਲ ਵੀ ਉਦੋਂ ਉਹਨੂੰ ਮਿਲ ਗਈ ਇਹ ਜਦੋਂ ਪ੍ਰਚਾਰ ਹੁੰਦਾ ਕਿੰਨਿਆਂ ਨੂੰ ਇਹਦਾ ਲਾਭ ਹੋ ਜਾਂਦਾ ਹੌਲੀ ਹੌਲੀ ਬਾਜ ਛੁੱਟ ਜਾਂਦੇ ਨੇ ਉਦੋਂ ਹੀ ਨਹੀਂ ਛੁੱਟਦੇ ਦੇਖੋ ਨਾ ਜਾਂ ਆਦਮੀ ਤੁਰਦਾ ਹੈ ਰਸਤੇ ਇੱਕ ਆਦਮੀ ਸਿਖਰ 'ਤੇ ਖੜਾ ਹੈ ਉਹ ਕਹਿੰਦਾ ਇੱਧਰ ਨੂੰ ਆ ਜਾਓ ਰਸਤਾ ਹੈ ਉਹ ਤੁਰਨ ਲੱਗ ਗਏ ਕੁਛ ਆਦਮੀ ਉੱਧਰ ਵੀ ਪਹੁੰਚੇ ਜਾਣਗੇ ਪਰ ਜਿਹੜਾ ਉੱਧਰ ਨੂੰ ਤੁਰਨ ਲੱਗ ਗਿਆ ਛੁੱਟ ਗਿਆ ਸਮਝੋ ਉੱਧਰ ਉਹ ਦੂਆ ਰਾਹ ਛੁੱਟ ਗਿਆ ਉਹਦਾ ਹੋਰ ਛੁੱਟ ਕਾਹਦੇ ਨਾਲ ਗਿਆ ਰਸਤਾ ਹੀ ਬਦਲਣਾ ਉਹ ਰਸਤਾ ਛੁੱਟ ਗਿਆ ਛੁੱਟ ਗਿਆ ਕੇਤੀ ਛੁੱਟੀ ਨਾਲ ਉਹਨਾਂ ਦੇ ਨਾਲ ਤਾਂ ਹੋਰ ਬਹੁਤ ਪਬਲਿਕ ਛੁੱਟ ਜਾਂਦੀ ਹੈ ਪਰ ਦੂਏ ਨੇ ਜਿਹੜੇ ਇੱਕ ਹੋਰ ਵੀ ਨੇ ਰਸਤਾ ਉਹ ਕਿਹੜੇ ਨੇ ਆਪ ਡੁੱਬੇ ਚਾਹੋ ਵੇਦਵੇ ਚੇਲੇ ਦੀਏ ਬਾਏ ਦੋ ਕੈਟਾਗਰੀਆਂ ਬਣ ਜਾਂਦੀਆਂ ਇੱਥੇ ਆ ਕੇ ਜੇ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ ਉਹਨਾਂ ਦੇ ਮਗਰ ਜਿਹੜੀ ਭੀੜ ਗਈ ਸੀ ਨਾ ਉਹਨਾਂ ਨੇ ਕਿਹਾ ਆਪ ਡੁੱਬੇ ਚਾਹੋ ਵੇਦਵੇ ਚੇਲੇ ਦੇ ਬਾਏ ਉਹ ਇਹ ਨੇ ਇਹ ਨੇ ਬਸ ਦੋ ਨੇ